ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਹੋਰ ਟਰੈਵਲਿੰਗ ਵਲੌਗ ਲੈ ਕੇ ਆਏ ਹਾਂ। ਅਸੀਂ ਜਾ ਰਹੇ ਹਾਂ ਹੇਮਕੁੰਟ ਸਾਹਿਬ ਦੀ ਯਾਤਰਾ 'ਤੇ। ਇਸ ਵੀਡੀਓ ਨੂੰ ਪੂਰਾ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਦਾ ਲੱਗ ਰਿਹਾ ਤੁਹਾਨੂੰ ਇਸ ਯਾਤਰਾ 'ਤੇ? ਮੈਨੂੰ ਤਾਂ ਬਹੁਤ ਐਕਸਾਈਟਮੈਂਟ ਹੈ ਇਸ ਯਾਤਰਾ ਦੀ। ਅਸੀਂ ਸਾਰੇ ਜਾਵਾਂਗੇ ਅਤੇ ਬਾਬੇ ਦਰਸ਼ਨ ਕਰਾਂਗੇ ਤਾਂ ਬਹੁਤ ਅੱਛਾ ਲੱਗੇਗਾ ਸਾਨੂੰ। ਥੈਂਕ ਯੂ। ਹਾਂਜੀ ਮਾਸਟਰ ਜੀ, ਹੁਣ ਅਸੀਂ ਕਿੱਥੇ ਪਹੁੰਚੇ ਹਾਂ? ਹੁਣ ਅਸੀਂ ਇਸ ਵੇਲੇ ਅੰਬਾਲੇ ਤੋਂ ਚੱਲ ਕੇ ਕਾਲਾਂ ਬਾਏ ਹਾਂ ਅਤੇ ਹੁਣ ਅਸੀਂ ਕਾਲਿਆਮ ਤੋਂ ਜਾ ਕੇ ਅਤੇ ਪੌਂਟਾ ਸਾਹਿਬ ਸਟੋਪੇਜ ਲਵਾਂਗੇ। ਉਹ ਤਕਰੀਬਨ ਕਾਲਿਆਮ ਤੋਂ 62 ਕਿਲੋਮੀਟਰ ਦੂਰ ਹੈਗਾ ਅਤੇ ਉੱਥੇ ਜਾ ਕੇ ਅਸੀਂ ਰਾਤ ਨੂੰ ਅਸੀਂ ਸਟੇਅ ਕਰਾਂਗੇ ਅਤੇ ਕੱਲ੍ਹ ਸਵੇਰੇ ਅਸੀਂ ਅਤੇ 4 ਵਜੇ ਫਿਰ ਨਿਕਲਾਂਗੇ ਅਸੀਂ ਉਹ ਯਾਤਰਾ ਲਈ ਹੇਮਕੁੰਟ ਸਾਹਿਬ ਦੀ। ਥੈਂਕ ਯੂ। ਹਾਂਜੀ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਪਹਿਲੇ ਸਟੋਪ ਪੌਂਟਾ ਸਾਹਿਬ ਵਿਖੇ। ਅਸੀਂ ਇੱਥੇ ਕੁਛ 8 ਵਜੇ ਦੇ ਕਰੀਬ ਪਹੁੰਚੇ ਸੀ ਅਤੇ ਇੱਥੇ ਰੂਮਸ ਹਰ ਵਕਤ ਅਵੇਲੇਬਲ ਹੈ। ਫੈਮਿਲੀ ਵਾਲੇ ਨੂੰ ਰੂਮ ਈਜ਼ੀਲੀ ਮਿਲ ਰਿਹਾ ਹੈ ਐਂਡ ਗੁਰੂ ਦਾ ਲੰਗਰ ਹਰ ਵਕਤ ਅਵੇਲੇਬਲ ਹੈ। ਕਿਸੇ ਵੀ ਟਾਈਮ ਤੁਸੀਂ ਲੰਗਰ ਛਕ ਸਕਦੇ ਹੋ ਅਤੇ ਇੱਧਰ ਇਹ ਗੁਰਦੁਆਰੇ ਦਾ ਤੁਸੀਂ ਸਾਈਡ ਵਿਊ ਦੇਖ ਸਕਦੇ ਹੋ ਅਤੇ ਇੱਧਰ ਸਾਈਡ 'ਤੇ ਹੈ ਯਮੁਨਾ ਨਦੀ। ਲੰਗਰ ਦੀ ਸੇਵਾ ਹਰ ਵਕਤ ਅਵੇਲੇਬਲ ਹੈ। ਇੱਥੋਂ ਦੀ ਰਿਸ਼ੀਕੇਸ਼ ਦੇ ਵਿੱਚ ਰਹਿਣ ਦੇ ਲਈ ਜਗ੍ਹਾ ਨਾ ਹੋਣ ਕਰਕੇ ਇਸ ਲਈ ਅਸੀਂ ਇਹ ਪਲਾਨ ਕੀਤਾ ਕਿ ਆਪਾਂ ਪੌਂਟਾ ਸਾਹਿਬ ਦੇ ਵਿੱਚ ਰਾਤ ਰੁਕਾਂਗੇ ਅਤੇ ਇੱਥੋਂ ਅਸੀਂ ਸਵੇਰੇ ਸਵੇਰੇ 3 ਜਾਂ 4 ਵਜੇ ਨਾਲ ਨਿਕਲਾਂਗੇ ਤਾਂ ਕਿ ਅਸੀਂ ਦੇਹਰਾਦੂਨ ਦੇ ਵਿੱਚ ਬਹੁਤ ਜ਼ਿਆਦਾ ਇਕੱਠੇ ਜੋ ਹੋ ਰਿਹਾ ਜਾਮ ਉਹਦੇ ਤੋਂ ਬਚ ਸਕੀਏ ਅਤੇ ਜਲਦੀ ਨਿਕਲ ਸਕੀਏ। ਇਸ ਲਈ ਉਸ ਰਸ਼ ਨੂੰ ਪਿੱਛੇ ਛੱਡਣ ਲਈ ਆਪਾਂ ਸਵੇਰੇ ਸਵੇਰੇ ਜਲਦੀ ਨਿਕਲਾਂਗੇ ਤਾਂ ਕਿ ਅਸੀਂ ਰਿਸ਼ੀਕੇਸ਼ ਟਾਈਮ ਸਿਰ ਪਹੁੰਚ ਸਕੀਏ ਅਤੇ ਆਪਣੀ ਅਗਲੇ ਯਾਤਰਾ ਪੂਰੇ ਟਾਈਮ 'ਤੇ ਮੁਕੰਮਲ ਕਰੀਏ। ਜਿੱਦਾਂ ਕਿ ਹੁਣ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ। ਅੱਗੇ ਜਾ ਰਹੇ ਨੇ ਸਾਡੇ ਮੇਨ ਡਾਇਰੈਕਟਰ ਐਂਡ ਕੈਮਰਾਮੈਨ ਸਿਮਰਨਜੀਤ ਸਿੰਘ, ਜਿਨ੍ਹਾਂ ਦੀ ਡਾਇਰੈਕਸ਼ਨ ਦੇ ਅੰਦਰ ਰਹਿ ਕੇ ਅਸੀਂ ਸਾਰੀ ਵੀਡੀਓ ਪਲਾਨ ਕਰ ਰਹੇ ਹਾਂ, ਵੀਡੀਓ ਨੂੰ ਬਣਾ ਰਹੇ ਹਾਂ, ਤੁਹਾਡੇ ਤੱਕ ਇਨਫੋਰਮੇਸ਼ਨ ਲੈ ਕੇ ਜਾ ਰਹੇ ਹਾਂ। ਹਾਂਜੀ ਦੋਸਤੋ, ਹੁਣ ਸਵੇਰ ਦੇ 4 ਵੱਜ ਚੁੱਕੇ ਆ। ਆਪਾਂ ਪੌਂਟਾ ਸਾਹਿਬ ਤੋਂ ਨਿਕਲ ਕੇ ਦੇਹਰਾਦੂਨ ਨੂੰ ਕਰੋਸ ਕਰਕੇ ਰਿਸ਼ੀਕੇਸ਼ ਪਹੁੰਚਾਂਗੇ।
ਇਹ ਸਵੇਰ ਦਾ ਟਾਈਮ ਸਭ ਤੋਂ ਬੈਸਟ ਹੈ ਦੇਹਰਾਦੂਨ ਕ੍ਰੋਸ ਕਰਨ ਦਾ, ਕਿਉਂਕਿ ਉਸ ਸ਼ਹਿਰ ਦੇ ਵਿੱਚ ਰਸ਼ ਬਹੁਤ ਹੁੰਦਾ, ਰਸ਼ ਤੋਂ ਬਚਣ ਲਈ ਸਵੇਰੇ ਸਵੇਰੇ ਨਿਕਲਣਾ ਜ਼ਿਆਦਾ ਬਿਹਤਰ ਹੈ। ਹਾਂਜੀ ਦੋਸਤੋ, ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਸਮੱਸਿਆ ਆ ਗਈ ਹੈ। ਇੱਥੇ ਟ੍ਰੈਫਿਕ ਜੈਮ ਹੋ ਚੁੱਕਾ ਹੈ, 5 ਕਿਲੋਮੀਟਰ ਦਾ ਜਾਮ ਹੈ, 1.5 ਘੰਟੇ ਤੋਂ ਅਸੀਂ ਇੱਥੇ ਰੁਕੇ ਹੋਏ ਹਾਂ। ਅਤੇ ਇਹ ਜਾਮ ਸਿਰਫ ਅਤੇ ਸਿਰਫ ਸਾਡੇ ਵਰਗੇ ਲੋਕਾਂ ਦੀ ਗਲਤੀ ਦੇ ਕਾਰਨ ਹੈ, ਜਿਵੇਂ ਕਿ ਕੁਛ ਰੂਲਸ ਹੁੰਦੇ ਆ ਪਹਾੜੀ ਰਸਤੇ ਦੇ ਵਿੱਚ ਚੱਲਣ ਦੇ, ਪਰ ਲੋਕ ਉਸ ਰੂਲਸ ਨੂੰ ਫੋਲੋ ਨਹੀਂ ਕਰਦੇ, ਇੱਕ ਦੂਸਰੇ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਜਿਹਦੇ ਕਾਰਨ ਜਾਮ ਵੱਧਦਾ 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 ਜਾ ਰਿਹਾ। ਤੁਹਾਡੇ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਦੋਂ ਤੁਸੀਂ ਵੀ ਆਓ ਤਾਂ ਪਲੀਜ਼ ਰੂਲਸ ਦੇ ਅਕੋਰਡਿੰਗ ਡਰਾਈਵਿੰਗ ਕਰੋ, ਤਾਂ ਕਿ ਹਰ ਕਿਸੇ ਦਾ ਟਾਈਮ ਵੀ ਬਚ ਸਕੇ ਅਤੇ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹੁਣ ਅਸੀਂ ਗੋਬਿੰਦਗੜ੍ਹ ਪਹੁੰਚ ਚੁੱਕੇ ਹਾਂ। ਸਵੇਰੇ ਅਸੀਂ ਪੌਂਟਾ ਸਾਹਿਬ ਤੋਂ ਚੱਲੇ ਸੀ 4 ਵਜੇ, ਰਿਸ਼ੀਕੇਸ਼ ਤੋਂ ਹੁੰਦੇ ਹੋਏ ਆਪਾਂ 17 ਘੰਟੇ ਦਾ ਸਫ਼ਰ ਤੈਅ ਕਰਕੇ ਗੋਬਿੰਦਗੜ੍ਹ ਪਹੁੰਚਿਆ। ਰਸਤੇ ਵਿੱਚ ਸਾਨੂੰ 4-4.5 ਘੰਟੇ ਦਾ ਜਾਮ ਵੀ ਮਿਲਿਆ, ਬਟ ਫਾਈਨਲੀ ਆਪਾਂ ਇੱਥੇ ਪਹੁੰਚ ਗਏ। ਸੰਗਤ ਬਹੁਤ ਜ਼ਿਆਦਾ ਹੋਣ ਕਰਕੇ ਸਾਨੂੰ ਇੱਥੇ ਕਮਰਾ ਮਿਲਣਾ ਮੁਸ਼ਕਿਲ ਸੀ, ਬਟ ਫਿਰ ਵੀ ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਕਮਰਾ ਵੀ ਮਿਲ ਗਿਆ। ਅਤੇ ਹੁਣ ਅਸੀਂ ਇੱਥੇ ਬਾਜ਼ਾਰ 'ਚ ਆਏ ਹਾਂ। ਬਾਜ਼ਾਰ ਦੇ ਵਿੱਚ ਹਰ ਇੱਕ ਚੀਜ਼ ਖਾਣ ਵਾਲੀ ਵੀ ਅਵੇਲੇਬਲ ਹੈ, ਕੱਪੜੇ ਵਗੈਰਾ, ਗਰਮ ਕੱਪੜੇ, ਸਭ ਕੁਛ ਅਵੇਲੇਬਲ ਹੈ। ਤੁਸੀਂ ਜਿਵੇਂ ਦੇਖ ਸਕਦੇ ਹੋ, ਇਹ ਗਰਮ ਕੱਪੜੇ ਦੀਆਂ ਦੁਕਾਨਾਂ, ਖਾਣ ਪੀਣ ਦਾ ਸਮਾਨ, ਹਰ ਇੱਕ ਚੀਜ਼। ਯਾਤਰਾ 'ਤੇ ਜਾਣ ਲੱਗਿਆਂ ਜੋ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਬਰਸਾਤੀ, ਡੰਡੇ, ਸਭ ਕੁਛ ਇੱਥੇ ਈਜ਼ੀਲੀ ਅਵੇਲੇਬਲ ਹੈ ਅਤੇ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਅਵੇਲੇਬਲ ਹੈ। ਅਸੀਂ ਇੱਥੋਂ ਦੀ ਦੁਕਾਨਾਂ ਦੇ ਵਿੱਚੋਂ ਬ੍ਰੈਡ ਪਕੌੜਾ ਟਰਾਈ ਕੀਤਾ, ਜਿਹਦਾ ਕਿ ਟੇਸਟ ਵੀ ਅੱਛਾ ਹੈ, ਹਾਈਜੀਨਿਕ ਪਰਪਸ ਵੱਲੋਂ ਵੀ ਵਧੀਆ ਹੈ ਅਤੇ ਰੇਟ ਵੀ ਬਹੁਤ ਰੀਜ਼ਨੇਬਲ ਹੈ। ਹੁਣ ਤੁਹਾਨੂੰ ਆਪਣਾ ਰੂਮ ਦਿਖਾਉਂਦੇ ਹਾਂ। ਤੁਸੀਂ ਰੂਮ ਦੇਖ ਸਕਦੇ ਹੋ, ਰੂਮ ਬਹੁਤ ਵਧੀਆ ਹੈ ਜੀ, ਬੈਡਿੰਗ ਵੀ ਬਹੁਤ ਵਧੀਆ, 4 ਬੰਦੇ ਆਰਾਮ ਨਾਲ ਸੌ ਸਕਦੇ ਆ। ਅਤੇ ਤੁਸੀਂ ਐਕਸਟਰਾ ਬੈਡਿੰਗ ਮੰਗ ਕੇ ਥੱਲੇ ਵੀ ਸੌ ਸਕਦੇ ਹੋ। ਹੁਣ ਤੁਹਾਨੂੰ ਸਾਹਮਣੇ ਦਾ ਵਿਊ ਦਿਖਾਉਂਦੇ ਹਾਂ ਇੱਕ ਵਾਰੀ ਇੱਥੇ। ਐਂਡ ਜਿੱਦਾਂ ਕਿ ਅਸੀਂ 4 ਬੰਦੇ ਹਾਂ ਅਤੇ ਆਪਾਂ ਇੰਡੀਵਿਜੁਅਲੀ ਬੈਗ ਬਣਾ ਲਿਆ, ਇੱਕ ਇੱਕ ਬੰਦਾ ਫੜੇਗਾ, ਕਿਉਂਕਿ ਇਹ ਵੱਡੇ ਬੈਗ ਲੈ ਕੇ ਜਾਣੇ ਬਹੁਤ ਔਖੇ ਉੱਪਰ।